ਸਿੱਧੂ ਮੂਸੇਵਾਲੇ ਦੇ ਛੋਟੇ ਭਾਈ ਦੇ ਜਨਮ ਤੋਂ ਬਾਅਦ IVF ਤਕਨੀਕ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਕਾਫੀ ਲੋਕ ਜਾਣਨਾ ਚਾਹੁੰਦੇ ਨੇ ਕਿ IVF ਤਕਨੀਕ ਕੀ ਹੈ। ਮੇਰੇ ਨਾਲ ਡਾਕਟਰ ਨੇ IVF ਦੇ, ਡਾਕਟਰ ਸਾਹਿਬ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀ ਤਕਨੀਕ ਹੈ ਇਹ, IVF ਤਕਨੀਕ ਕੀ ਹੈ, ਹਰ ਲੋਕ ਜਾਣਨਾ ਚਾਹੁੰਦੇ ਨੇ। ਮੈਂ ਡਾਕਟਰ ਪ੍ਰੀਤ ਮਨਿੰਦਰ, SMO ਵੁਮਨ ਐਂਡ ਚਿਲਡਰਨ ਹੋਸਪਿਟਲ ਬਠਿੰਡਾ। ਤੁਹਾਡਾ ਸਵਾਲ ਹੈ ਕਿ ਸਿੱਧੂ ਮੂਸੇਵਾਲਾ ਦੇ ਮਤਲਬ ਕਿ ਮਦਰ ਨੇ ਹੁਣ ਇੱਕ ਬੱਚੇ ਨੂੰ ਜਨਮ ਦਿੱਤਾ ਹੈ IVF ਟੈਕਨੀਕ ਦੇ ਨਾਲ। ਇਹ ਜਿਹੜੀ IVF ਟੈਕਨੀਕ ਆ, ਇਨ ਵਿਟਰੋ ਫਰਟੀਲਾਈਜੇਸ਼ਨ, ਇਹਦੇ ਵਿੱਚ ਕੀ ਹੈ, ਅਸੀਂ ਜਿਹੜੇ ਨੈਚੁਰਲ ਪ੍ਰੈਗਨੈਂਸੀ ਨਾ ਹੋ ਕੇ ਇੱਕ ਆਰਟੀਫਿਸ਼ੀਅਲ ਤਰੀਕੇ ਨਾਲ ਸਪਰਮ ਅਤੇ ਐੱਗ, ਮਦਰ ਵੱਲੋਂ ਅਸੀਂ ਐੱਗ ਲੈਂਦੇ ਹਾਂ ਅਤੇ ਸਪਰਮ ਜਿਹੜਾ ਹੈਗਾ ਹੈ ਉਹ ਆਦਮੀ ਵੱਲੋਂ ਲਿਆ ਜਾਂਦਾ ਹੈ। ਇੱਕ ਤਰੀਕੇ ਨਾਲ ਦਵਾਈਆਂ ਦੇ ਕੇ ਪਹਿਲਾਂ ਐੱਗ ਬਣਾਇਆ ਜਾਂਦਾ ਹੈ, ਫਿਰ ਸਪਰਮ ਅਤੇ ਐੱਗ ਦਾ ਫਰਟੀਲਾਈਜੇਸ਼ਨ ਕਰਾ ਕੇ, ਇੱਕ ਪ੍ਰੋਪਰ ਇਨਵਾਇਰਮੈਂਟ ਦੇ ਕੇ ਉਹਦੀ ਫਰਟੀਲਾਈਜੇਸ਼ਨ ਕਰਾ ਕੇ ਉਹਦੀ ਇੱਕ ਡਿਵੈਲਪਮੈਂਟ ਹੋ ਜਾਂਦੀ ਇੱਕ ਸਟੇਜ ਤੱਕ। ਉਸ ਸਟੇਜ ਤੱਕ ਡਿਵੈਲਪਮੈਂਟ ਕਰਾ ਕੇ ਇੱਕ ਤਰ੍ਹਾਂ ਨਾਲ ਐਮਬਰੀਓ ਬਣਾ ਕੇ, ਉਹਨੂੰ ਅਸੀਂ ਐਮਬਰੀਓ ਬੋਲਦੇ ਹਾਂ। ਖਾਸ ਤਕਨੀਕ, ਖਾਸ ਮਸ਼ੀਨ ਹੁੰਦੀ ਜਿਸ ਦੇ ਵਿੱਚ ਐੱਗ ਰੱਖਦੇ ਹੋ ਜਾਂ ਕਿ ਉਹਨੂੰ ਡਿਵੈਲਪ ਕਰਦੇ ਹੋਗੇ, ਕੀ ਹੁੰਦਾ ਉਹ? ਹਾਂਜੀ, ਇਹ ਇੱਕ ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਹੀ ਆਉਂਦੀਆਂ। ਪਹਿਲਾਂ ਅਸੀਂ ਅਲਟਰਾਸਾਊਂਡ ਗਾਈਡਡ ਹੀ ਮਰੀਜ਼ ਦੇ ਅਸੀਂ ਐੱਗ ਲੈਂਦੇ ਹਾਂ, ਫਿਰ ਐੱਗ ਲੈ ਕੇ ਫਿਰ ਉਹਨੂੰ ਪ੍ਰੋਪਰ ਕਲਚਰ ਮੀਡੀਆ ਦਿੱਤਾ ਜਾਂਦਾ ਹੈ ਜਿਹਦੇ ਵਿੱਚ ਕਿ ਉਹ ਡਿਵੈਲਪ ਹੋਵੇ, ਡਿਵੈਲਪ ਹੋ ਕੇ ਇੱਕ ਐਮਬਰੀਓ ਬਣ ਜਾਵੇ, ਭਰੂਣ ਬਣ ਗਿਆ ਇੱਕ ਤਰ੍ਹਾਂ ਨਾਲ ਆਪਾਂ ਨੂੰ ਪੰਜਾਬੀ 'ਚ ਕਹਿ ਲਈਏ। ਉਹ ਬਣਾ ਕੇ ਫਿਰ ਅਸੀਂ ਮਦਰ ਦੀ ਬੱਚੇਦਾਨੀ ਦੇ ਵਿੱਚ ਉਹਦੀ ਜਿਹੜੀ ਪ੍ਰੋਪਰ ਐਂਡੋਮੀਟਰੀਅਮ ਹੁੰਦੀ ਹੈ ਉਹਦੀ ਥਿਕਨੈਸ ਲਈ ਵੀ ਮਦਰ ਨੂੰ ਦਵਾਈ ਦਿੱਤੀ ਜਾਂਦੀ ਹੈ। ਦਵਾਈ ਦੇ ਕੇ ਫਿਰ ਅਸੀਂ ਜਿਹੜਾ ਉਹਨੂੰ ਟ੍ਰਾਂਸਪਲਾਂਟ ਕੀਤਾ ਜਾਂਦਾ ਐਮਬਰੀਓ ਨੂੰ ਬੱਚੇਦਾਨੀ ਦੇ ਵਿੱਚ, ਅਤੇ ਫਿਰ ਉਹ ਨੈਚੁਰਲ ਤਰੀਕੇ ਨਾਲ ਹੀ ਬੱਚੇਦਾਨੀ ਦੇ ਵਿੱਚ ਅੱਗੋਂ ਡਿਵੈਲਪ ਹੁੰਦਾ ਫੀਟਸ। ਮੈਮ, ਏਜ਼ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਕਹਿ ਰਹੇ ਕਿ ਏਜ਼ ਫੈਕਟਰ ਹੁੰਦਾ ਹੈ, ਜ਼ਿਆਦਾ ਏਜ਼ ਦੇ ਵਿੱਚ ਨਹੀਂ ਹੋ ਸਕਦਾ, ਕਿੰਨਾ ਕੁ ਪੋਸੀਬਲ ਹੁੰਦਾ ਹੈ, ਔਰ ਉਮਰ ਦਾ ਕੀ ਹੱਦ ਹੁੰਦੀ ਹੈ ਇਹਦੇ ਵਿੱਚ? ਇੱਦਾਂ ਹੈ ਕਿ ਜਿਵੇਂ ਜਿਹੜੇ ਐੱਗ ਪਏ ਹੁੰਦੇ ਮਾਂ ਦੇ ਅੰਡੇਦਾਨੀਆਂ ਦੇ ਵਿੱਚ, ਉਹ ਬਾਈ ਨੇਚਰ ਆ, ਉਹਨਾਂ ਨੂੰ ਅਸੀਂ ਵਧਾ ਘਟਾ ਨਹੀਂ ਸਕਦੇ, ਉਹ ਬਾਈ ਨੇਚਰ ਹੀ ਪਏ ਹੁੰਦੇ ਆ ਜਿੰਨੇ ਉਹ ਪਏ ਹੁੰਦੇ ਆ, ਹੈ ਨਾ। ਜਿਵੇਂ ਜਿਵੇਂ ਮਦਰ ਦੀ ਉਮਰ ਵੱਧਦੀ ਹੈ ਮਾਂ ਦੀ, ਹਰ ਮਹੀਨੇ ਇੱਕ ਐੱਗ ਬਣਦਾ ਹੈ, ਇੱਕ ਐੱਗ ਲੋਸ ਹੁੰਦਾ ਜਦੋਂ ਮਹੀਨਾ ਆਉਂਦਾ, ਮਾਹਵਾਰੀ ਆਉਂਦੀ ਹੈ। ਇਸ ਕਰਕੇ ਉਮਰ ਦੇ ਲਿਹਾਜ਼ ਦੇ ਨਾਲ ਐੱਗ ਜਿਹੜੇ ਆ ਡੇ ਬਾਈ ਡੇ ਘੱਟਦੇ ਜਾਂਦੇ ਨੇ, ਹੈ ਨਾ। ਘਟਣ ਦੇ ਨਾਲ ਕੀ ਹੁੰਦਾ ਹੈ, ਅਲਟੀਮੇਟਲੀ ਜਦੋਂ ਐੱਗ ਘੱਟ ਜਾਂਦੇ ਨੇ, ਕਾਫੀ ਘੱਟ ਜਾਂਦੇ ਆ, ਤਾਂ ਫਿਰ ਜਿਹੜਾ ਮਹੀਨਾ ਹੈ ਬੰਦ ਹੋਣ ਦੀ ਸਟੇਜ ਆ ਜਾਂਦੀ। ਮੰਨ ਲਓ ਕਿਸੇ ਨੂੰ 48 ਸਾਲ 'ਤੇ ਬੰਦ ਹੋ ਗਿਆ, ਕਿਸੇ ਨੂੰ 50 ਸਾਲ 'ਤੇ ਬੰਦ ਹੁੰਦਾ। ਕਈ ਮਦਰ ਜਿਹੜੀਆਂ ਅੱਛੀ ਡਾਇਟ ਲੈ ਰਹੀਆਂ ਹੁੰਦੀਆਂ, ਜਾਂ ਉਹਨਾਂ ਨੂੰ ਅਸੀਂ ਕਹਿ ਦਿੰਦੇ ਕਿ ਜੇ ਐੱਗ ਨਹੀਂ ਵੀ ਪਿਆ ਤਾਂ ਵੀ ਮੈਂਸਿਸ ਜਿਹੜੇ ਆ ਸਾਲ ਤੱਕ ਆਉਂਦੇ ਰਹਿੰਦੇ ਆ, 50-52 ਸਾਲ ਦੀ ਉਮਰ ਤੱਕ ਜਿਹੜੇ ਆਉਂਦੇ ਰਹਿੰਦੇ ਆ। ਪਰ ਜਿਹੜੇ ਐੱਗਸ ਹੈ ਜਦੋਂ ਖਤਮ ਹੋ ਜਾਂਦੇ, ਇੱਕ ਲਿਮਿਟ ਹੁੰਦੀ ਉਹਨਾਂ ਦੀ, ਖਤਮ ਹੋ ਗਏ, ਉਸ ਤੋਂ ਬਾਅਦ ਫਿਰ ਜਿਹੜੀ ਮਾਂ ਆ ਪ੍ਰੈਗਨੈਂਟ ਨਹੀਂ ਹੋ ਸਕਦੀ ਕਿਉਂਕਿ ਐੱਗ ਨਹੀਂ ਹੈਗੇ। ਤਾਂ ਫਿਰ ਉਹਨਾਂ ਕੇਸਾਂ ਦੇ ਵਿੱਚ ਅਸੀਂ ਐੱਗ ਡੋਨੇਟ ਵੀ ਕਰਾਉਂਦੇ ਆ, ਡੋਨਰ ਐੱਗ ਕਹਿੰਦੇ ਅਸੀਂ ਉਹਨੂੰ, ਉਹ ਲੈ ਕੇ ਦੂਸਰੀ ਮਦਰ ਤੋਂ ਐੱਗ ਲੈ ਕੇ ਫਿਰ ਵੀ ਜਿਹੜਾ ਹੈਗਾ ਹੈ ਉਹ ਜਿਹੜੀ ਹੈਗੀ ਹੈ ਆਰਟੀਫਿਸ਼ੀਅਲ ਟੈਕਨੀਕ ਦੇ ਨਾਲ IVF ਦੇ ਨਾਲ ਬੱਚਾ ਜਿਹੜਾ ਉਹ ਬਣਾਇਆ ਜਾਂਦਾ ਅਤੇ ਪ੍ਰੈਗਨੈਂਸੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਮੈਮ, ਕਾਨੂੰਨ ਦੀ ਨੌਲੇਜ ਹੈ, ਕਹਿੰਦੇ ਵੀ 50 ਤੋਂ ਉੱਪਰ ਨਹੀਂ ਕਰ ਸਕਦੇ, ਇਸ ਤਰ੍ਹਾਂ ਦੀ ਕੋਈ ਗਾਈਡਲਾਈਨ ਹੈ ਤੁਹਾਡੀ ਨੌਲੇਜ ਦੇ ਵਿੱਚ ਹੈ ਜਾਂ ਨਹੀਂ ਹੈ, ਜਾਂ ਸਿਰਫ ਅਫਵਾਹ ਹੈ, ਕਹਿ ਰਹੇ ਕਿ 50 ਤੋਂ ਉੱਪਰ ਨਹੀਂ ਕਰ ਸਕਦੇ, ਬਾਹਰ ਤੁਸੀਂ ਵਿਦੇਸ਼ਾਂ 'ਚ ਕਰਾ ਸਕਦੇ ਹੋ, ਇੰਡੀਆ ਦੇ ਵਿੱਚ ਬੈਨ ਹੈ, ਕੁਛ ਇਸ ਤਰ੍ਹਾਂ ਦਾ ਹੈ? ਦੇਖੋ, ਲਾਜ਼ ਬਣੇ ਹੈ IVF ਦੇ, ਲਾਜ਼ ਹੁਣੇ ਐਕਟ ਬਣਿਆ ਹੈ, ਜਿਸ ਉਸ ਐਕਟ ਦੇ ਅਕੋਰਡਿੰਗ ਹੀ ਜਿਹੜਾ ਕੰਮ ਜਿਹੜਾ ਸਾਡੇ ਡਾਕਟਰ ਸਾਹਿਬਾਨ ਕਰਦੇ ਆ, ਉਹ ਜਿਹੜੇ ਕੋਰਟ ਦੇ ਲਾ ਹੁੰਦੇ ਉਹਨਾਂ ਲਾਜ਼ ਦੇ ਅਗੇਂਸਟ ਅਸੀਂ ਨਹੀਂ ਜਾ ਸਕਦੇ, ਅਤੇ ਉਸੇ ਉਸ ਲਾਜ਼ ਦੇ ਅੰਡਰ ਹੀ ਜਿਹੜੇ ਹੈ ਜਿੰਨੀ ਏਜ ਲਿਮਿਟ ਹੈਗੀ ਹੈ ਉਸ ਲਾਅ ਦੇ ਅਕੋਰਡਿੰਗ, ਉਸ ਲਾਅ
ਨੂੰ ਫੋਲੋ ਕਰਕੇ ਹੀ ਜਿਹੜੇ ਆਈ ਵੀ ਐਫ ਟੈਕਨੀਕਸ ਕੀਤੀਆਂ ਜਾਂਦੀਆਂ। ਸ਼ੇਅਰ ਕਰੋਗੇ ਤੁਹਾਡੀ ਨੌਲੇਜ ਹੈ ਕੁਛ ਉਮਰ ਦਾ ਗਿਆ ਕਿ ਨਹੀਂ ਪਤਾ ਤੁਹਾਨੂੰ ਇਹਦਾ ਕੁਛ? ਉਮਰ ਐਗਜੈਕਟ ਏਜ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦੀ, ਲੇਕਿਨ ਫਿਰ ਵੀ ਅਸੀਂ ਕਹਿ ਸਕਦੇ ਹਾਂ ਕਿ 50 ਤੱਕ ਤਾਂ ਹੈਗੀ ਹੈ, ਪਰ ਮੈਂ ਐਗਜੈਕਟ ਨਹੀਂ ਬੋਲਾਂਗੀ ਕਿਉਂਕਿ ਮੈਨੂੰ ਐਗਜੈਕਟ ਯਾਦ ਨਹੀਂ ਹੈਗੀ ਇਸ ਵੇਲੇ। ਬਿਲਕੁਲ, ਸਿਵਲ ਹੋਸਪਿਟਲ ਦੇ SMO ਨੇ ਦੱਸ ਰਹੇ ਸੀ ਕਿ ਆਈ ਵੀ ਐਫ ਤਕਨੀਕ ਕੀ ਹੁੰਦੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਛੋਟੇ ਬ੍ਰਦਰ ਦੇ ਜਨਮ ਤੋਂ ਬਾਅਦ ਆਖਿਰਕਾਰ ਲੋਕ ਸਵਾਲ ਖੜ੍ਹੇ ਕਰ ਰਹੇ ਸੀ ਕਿ ਆਈ ਵੀ ਐਫ ਤਕਨੀਕ ਕੀ ਹੈ ਔਰ ਕਿਸ ਤਕਨੀਕ ਦੇ ਨਾਲ ਦੁਬਾਰਾ ਤੋਂ ਬੱਚੇ ਨੂੰ ਜਨਮ ਦਿੱਤਾ ਜਾ ਸਕਦਾ। ਕਾਫੀ ਚੀਜ਼ਾਂ ਸਾਫ਼ ਕੀਤੀਆਂ ਨੇ, ਹਾਲਾਂਕਿ ਉਮਰ ਨੂੰ ਲੈ ਕੇ ਵੀ ਕਾਨੂੰਨ ਬਣੇ ਨੇ ਜਿਨ੍ਹਾਂ ਕਾਨੂੰਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਖੜ੍ਹੇ ਹੋ ਰਹੇ ਨੇ। ਬਠਿੰਡਾ ਤੋਂ ਸੂਰਜ ਪਾਲ, ਨਿਊਜ਼ 18 ਪੰਜਾਬ।